ਨਾਮ ਜਪਣ ਦੀ ਜੁਗਤੀ। ਕਈ ਪ੍ਰੇਮੀ ਕਹਿੰਦੇ ਹਨ ਜੀ ਨਾਮ ਜਪਣ ਦੀ ਜੁਗਤੀ ਦੱਸੋ। ਭਲਿਓ, ਨਾਮ ਜਪਣ ਦੀਆਂ ਜੁਗਤੀਆਂ ਤਾਂ ਸ੍ਰੀ ਗੁਰੂ ਗ੍ਰੰਥ ਸਾਹਿਬ ਜੀ ਮਹਾਰਾਜ ਬੜੇ ਹੀ ਸੁੰਦਰ ਤਰੀਕੇ ਨਾਲ ਸਾਨੂੰ ਦੱਸ ਰਹੇ ਹਨ, ਪਰ ਪਹਿਲੀ ਗੱਲ ਤਾਂ ਅਸੀਂ ਪੜ੍ਹਦੇ ਸੁਣਦੇ ਹੀ ਨਹੀਂ, ਤੇ ਜੇ ਪੜ੍ਹਦੇ ਸੁਣਦੇ ਵੀ ਹਾਂ ਤਾਂ ਅਮਲ ਨਹੀਂ ਕਰਦੇ। ਪਹਿਲੀ ਜੁਗਤੀ, ਨਾਮ ਜਪਣ ਦੀ ਪਹਿਲੀ ਜੁਗਤੀ ਤਾਂ ਇਹ ਹੈ ਨਾਮ ਦੀ ਮਹਾਨਤਾ ਨੂੰ ਸਮਝਣਾ। ਜਥਾ ਸਲੋਕ ਬਹੁ ਸਾਸਦਰ ਬਹੁ ਸਿਮਰਤੀ, ਪੇਖੇ ਸਰਬ ਟਡੋਲ, ਪੂਜ ਸਨਾਹੀ ਹਰ ਹਰੇ, ਨਾਨਕ ਨਾਮ ਅਮੋਲ, ਗੌੜੀ ਸੁਖਮਨੀ। ਮਹੱਲਾ ਪੰਜਵਾਂ, ਅੰਗ 265। ਡੱਖਣਾ ਸਾਈ ਨਾਮ ਅਮੋਲ, ਕੀਮ ਨਾ ਕੋਈ ਜਾਣ ਦੋ, ਜਿਨ੍ਹਾਂ ਭਾਗ ਮਥਾਹ ਸੇ ਨਾਨਕ ਹਰ ਰੰਗ ਮਾਣ ਦੋ। ਸ੍ਰੀ ਰਾਗ ਮਹੱਲਾ ਪੰਜਵਾਂ, ਅੰਗ 81। ਸਿਮਰਤ ਬੇਦ ਪੁਰਾਣ, ਪੁਕਾਰਨ ਪੋਥੀਆਂ, ਨਾਮ ਬਿਨਾ ਸਭ ਕੂੜ, ਗਾਲੀ ਹੋਚੀਆਂ। ਸੂਹੀ ਮਹੱਲਾ ਪੰਜਵਾਂ, ਅੰਗ 761। ਅਸ਼ਟ ਸਾਜ ਸਾਜ ਪੁਰਾਣ ਸੁਧੈ, ਕਰਹਿ ਬੇਦ ਅਭਿਆਸ, ਬਿਨ ਨਾਮ ਹਰ ਕੇ ਮੁਕਤ ਨਾਹੀ, ਕਹਿ ਨਾਨਕ ਦਾਸ। ਧਨਾਸਰੀ ਮਹੱਲਾ ਪਹਿਲਾ, ਅੰਗ 663। ਘੋਰ ਦੁਖਿਅੰਗ ਅਨਕ ਹਤਿਅੰਗ, ਜਨਮ ਦਰਿਦਰੰਗ ਮਹਾਂ ਬਿਖਿਆਦੰਗ, ਮਿਟੰਤ ਸਗਲ ਸਿਮਰੰਤ ਹਰ ਨਾਮ, ਨਾਨਕ ਜੈਸੇ ਪਾਵਕ ਕਾਸਟ, ਭਸਮਮ ਕਰੋਤ। ਸਲੋਕ ਸਹਿਸਕ੍ਰਿਤੀ ਮਹੱਲਾ ਪੰਜਵਾਂ, ਅੰਗ 1355। ਮਨਮੁਖ ਮੋਹੇ ਗੁਬਾਰ, ਜਿਉ ਭੁੱਲਾ ਮੰਜ ਬਣੀ, ਕੱਟੇ ਪਾਪ ਅਸੰਖ, ਨਾਵੈ ਇੱਕ ਕਣੀ। ਵਾਰ ਮਲਾਰਕੀ ਮਹੱਲਾ ਪਹਿਲਾ, ਅੰਗ 1283। ਈਦਨ ਅਧਿਕ ਸਕੇਲੀ ਐ, ਭਾਈ ਪਾਵਕ ਰੰਚਕ ਪਾਏ, ਖਿਨ ਪਲ ਨਾਮ ਹਿਰਦੈ ਵਸੈ ਭਾਈ, ਨਾਨਕ ਮਿਲਣ ਸੁਭਾਏ। ਸੋਰਠ ਮਹੱਲਾ ਪਹਿਲਾ, ਅੰਗ 637। ਈਦਨ ਕੀ ਤੋਮੂ ਘਣਾ, ਭੋਰੀ ਦਿਤੋਮ ਪਾਹ, ਮਨ ਵਸੰਦੜੋ ਸੱਚ ਸੋਹ, ਨਾਨਕ ਹੱਬੇ ਡੁਖੜੇ ਉਲਾਹ। ਜੈਤ ਸਰੀ ਕੀ ਵਾਰ ਮਹੱਲਾ ਪੰਜਵਾਂ, ਅੰਗ 706। ਸਿਮਰਤ ਇੱਕ ਬਾਰ ਹਰ ਹਰ ਮਿਟ ਕੋਟ ਕਸਮਲ ਜਾਂਤ, ਕਾਨੜਾ ਮਹੱਲਾ ਪੰਜਵਾਂ, ਅੰਗ 1301। ਦਸ਼ਮੇਸ਼ ਪਿਤਾ ਜੀ ਵੀ ਇਸੇ ਤਰ੍ਹਾਂ ਫਰਮਾਉਂਦੇ ਹਨ, ਏਕ ਚਿੱਤ ਜਿਹ ਇੱਕ ਛਿਨ ਧਿਆਇਓ, ਕਾਲ ਫਾਸ ਕੇ ਬੀਚ ਨ ਆਇਓ। ਦਸਮ ਅੰਗ 11। ਏਕ ਬਾਰ ਜਿਨ ਤੁਮੈ ਸੰਭਾਰਾ, ਕਾਲ ਫਾਸ ਤੇ ਤਾਹ ਉਬਾਰਾ, ਜਿਨ ਨਰ ਨਾਮ ਤਿਹਾਰੋ ਕਹਾ, ਦਾਰਦ ਦੁਸ਼ਟ ਦੋਖ ਤੇ ਰਹਾ। ਦਸਮ ਅੰਗ 1388। ਇਸ ਲਈ ਅਬ ਕਲੂ ਆਇਓ ਰੇ, ਇੱਕ ਨਾਮ ਬੋਵਹ ਬੋਵਹ, ਅਨ ਰੂਤ ਨਾਹੀ ਨਾਹੀ, ਮਤ ਭਰਮ ਭੁੱਲੋ ਭੁੱਲੋ, ਮਨ ਰੁੱਤ ਨਾਮ ਰੇ। ਬਸੰਤ ਮਹੱਲਾ ਪੰਜਵਾਂ, ਅੰਗ 1185। ਦੂਜੀ ਜੁਗਤੀ ਹੈ ਨਾਮ ਦੇ ਨਾਲ ਪਿਆਰ, ਜਿਵੇਂ ਚੰਦ ਨਾਲ ਚਕੋਰ ਦਾ, ਸੂਰਜ ਨਾਲ ਚੱਕਵੀ ਦਾ, ਬੱਦਲ ਨਾਲ ਮੋਰ ਦਾ, ਪਤੀ ਨਾਲ ਪਤੀ ਵਰਤਾ ਇਸਤਰੀ ਦਾ, ਪੁੱਤਰ ਨਾਲ ਮਾਂ ਦਾ, ਅਤੇ ਸੂਰਜ ਨਾਲ ਕਵਲ ਦਾ।
ਜਥਾ ਰੇ ਮਨ ਐਸੀ ਹਰ ਸਿਉ ਪ੍ਰੀਤ ਕਰ ਜੈਸੀ ਜਲ ਕਮਲੇ ਲਹਿਰੀ ਨਾਲ ਪਛਾੜੀ ਹੈ ਭੀ ਵਿਗਸੈ ਅਸਨੇਹ ਰੇ ਮਨ ਐਸੀ ਹਰ ਸਿਉ ਪ੍ਰੀਤ ਕਰ ਜੈਸੀ ਜਲ ਦੁੱਧ ਹੋਏ ਆਵਟਣ ਆਪੇ ਖਵੈ ਦੁੱਧ ਕੋ ਖਪਣ ਨਾ ਦੇ। ਸ੍ਰੀ ਰਾਗ ਮਹੱਲਾ ਪਹਿਲਾ ਅੰਗ 59 ਅਤੇ 60। ਜਿਉ ਮਛਲੀ ਬਿਨ ਪਾਣੀ ਹੈ ਕਿਉ ਜੀਵਨ ਪਾਵੈ ਬੂੰਦ ਵਿਹੂਣਾ ਚਾਤ੍ਰਿਕ ਕਿਉ ਕਰ ਤ੍ਰਿਪਤਾਵੈ ਨਾਦ ਕੁਰੰਕਹਿ ਬਿਧਿਆ ਸਨ ਮੁਖ ਉਠ ਧਾਵੈ। ਭਵਰ ਲੋਭੀ ਕੁਸਮ ਬਾਸਕਾ ਮਿਲ ਆਪ ਬੰਧਾਵੈ ਤਿਉ ਸੰਤ ਜਨਾ ਹਰ ਪ੍ਰੀਤ ਹੈ ਦੇਖ ਦਰਸ ਆਗਾਵੈ। ਜੈਤ ਸਰੀ ਕੀ ਵਾਰ ਮਹੱਲਾ ਪੰਜਵਾਂ ਅੰਗ 708। ਤੀਜੀ ਜੁਗਤੀ ਹੈ ਨਾਮ ਜਪਣ ਦੀ ਤਾਂਗ। ਜਥਾ ਜੈਸੀ ਭੁੱਖੇ ਪ੍ਰੀਤ ਅਨਾਜ ਤ੍ਰਿਖਾਵੰਤ ਜਲ ਸੇਤੀ ਕਾਜ ਜੈਸੀ ਮੂੜ ਕੁਟੰਬ ਪਰਾਇਣ ਐਸੀ ਨਾਮੇ ਪ੍ਰੀਤ ਨਰਾਇਣ ਭੈਰੋ ਨਾਮ ਦਿਓ। ਅੰਗ 1164। ਹਰ ਜਪਦਿਆਂ ਕਿਨ ਢਿੱਲ ਨਾ ਕੀਜਾਈ ਮੇਰੀ ਜਿੰਦੜੀਏ ਮਤ ਕੇ ਜਾਪੈ ਸਾਹ ਆਵੈ ਕੇ ਨਾ ਆਵੈ ਰਾਮ। ਬਿਹਾਗੜਾ ਮਹੱਲਾ ਚੌਥਾ ਅੰਗ 540। ਚੌਥੀ ਜੁਗਤੀ ਹੈ ਨਾਮ ਦਾ ਪੁਨਾ ਪੁਨਾ ਅਭਿਆਸ। ਜਥਾ ਮਨੋ ਨਾ ਨਾਮ ਵਿਸਾਰ ਅਹਿਨਸ ਧਿਆਈਐ ਜਿਉ ਰਾਖਹਿ ਕਿਰਪਾ ਧਾਰ ਤਿਵੈ ਸੁਖ ਪਾਈਐ। ਸੂਹੀ ਮਹੱਲਾ ਪਹਿਲਾ ਅੰਗ 752। ਉਠਦਿਆਂ ਬਹਿਦਿਆਂ ਸੁੱਤਿਆਂ ਸਦਾ ਸਦਾ ਹਰ ਨਾਮ ਧਿਆਈਐ ਜਨ ਨਾਨਕ ਗੁਰਮੁਖ ਹਰ ਲਈਐ। ਵਡਹੰਸ ਕੀ ਵਾਰ ਮਹੱਲਾ ਚੌਥਾ ਅੰਗ 594। ਉਠਤ ਬੈਠਤ ਸੋਵਤ ਨਾਮ ਕਹੁ ਨਾਨਕ ਜਨ ਕੈ ਸਦ ਕਾਮ ਗੌੜੀ ਸੁਖਮਨੀ ਮਹੱਲਾ ਪੰਜਵਾਂ ਅੰਗ 286। ਜਿਹੜੇ ਨਾਮ ਨਹੀਂ ਜਪਦੇ ਉਹਨਾਂ ਬਾਬਤ ਹਜ਼ੂਰ ਦਾ ਇਉਂ ਫੁਰਮਾਨ ਹੈ ਨਾਮ ਵਿਸਾਰ ਕਰੇ ਰਸ ਭੋਗ ਸੁਖ ਸੁਪਨੈ ਨਹੀਂ ਤਨ ਮਹਿ ਰੋਗ ਨਾਮ ਸੰਗ ਮਨ ਪ੍ਰੀਤ ਨ ਲਾਵੈ ਕੋਟ ਕਰਮ ਕਰਤੋ ਨਰਕ ਜਾਵੈ। ਗੌੜੀ ਮਹੱਲਾ ਪੰਜਵਾਂ ਅੰਗ 240। ਜਿਹੜੇ ਨਾਮ ਜਪਦੇ ਹਨ ਉਹਨਾਂ ਬਾਬਤ ਹਜ਼ੂਰ ਦਾ ਇਉਂ ਫੁਰਮਾਨ ਹੈ ਤਿਨਕੇ ਕਰਮ ਧਰਮ ਕਾਰਜ ਸਭ ਪਵਿੱਤ ਹੈ ਜੋ ਬੋਲਹਿ ਹਰ ਹਰ ਰਾਮ ਨਾਮ ਹਰ ਸਾਤੇ। ਰਾਗ ਸੋਰਠ ਵਾਰ ਮਹੱਲੇ ਚੌਥੇ ਕੀ ਅੰਗ 648। ਆਇਆ ਤਿਨਕਾ ਸਫਲ ਭਇਆ ਹੈ ਇੱਕ ਮਨ ਜਿਨੀ ਧਿਆਇਆ। ਵਡਹੰਸ ਮਹੱਲਾ ਪਹਿਲਾ ਅੰਗ 579। ਆਇਆ ਸਫਲ ਤਾਹੂ ਕੋ ਗਣੀਐ ਜਾਸ ਰਸਨ ਹਰ ਹਰ ਜਸ ਭਨੀਐ। ਗੌੜੀ 52 ਅਖਰੀ ਮਹੱਲਾ ਪੰਜਵਾਂ ਅੰਗ 252। ਜਿਨ੍ਹਾਂ ਨ ਵਿਸਰੈ ਨਾਮ ਸੇ ਕਨੇਹਿਆ ਭੇਦ ਨ ਜਾਣੋ ਮੂਲ ਸਾਈ ਜਿਹਿਆ। ਆਸਾ ਮਹੱਲਾ ਪੰਜਵਾਂ ਅੰਗ 397। ਇਸ ਲਈ ਸਤਿਗੁਰਾਂ ਤੋਂ ਨਾਮ ਦਾ ਦਾਨ ਹੀ ਮੰਗੀਏ। ਜਥਾ ਜਾਚਕ ਜਨ ਜਾਚੈ ਪ੍ਰਭ ਦਾਨ
ਕਰ ਕਿਰਪਾ ਦੇਵਹੁ ਹਰ ਨਾਮ ਗੌੜੀ ਸੁਖਮਨੀ ਮਹੱਲਾ ਪੰਜਵਾਂ ਅੰਗ 299 ਮੈਂ ਕਿਆ ਮਾਗੋ ਕਿਛ ਥਿਰ ਨ ਰਹਾਈ ਹਰ ਦੀਜੈ ਨਾਮ ਪਿਆਰੀ ਜੀਉ ਸੋਰਠ ਮਹੱਲਾ ਪਹਿਲਾ ਅੰਗ 597 ਮੈਂ ਦੀਜੈ ਨਾਮ ਨਿਵਾਸ ਅੰਤਰ ਸ਼ਾਂਤ ਹੋਈ ਗੁਣ ਗਾਵੈ ਨਾਨਕ ਦਾਸ ਸਤਿਗੁਰ ਮਤ ਦੇ ਸੂਹੀ ਮਹੱਲਾ ਪਹਿਲਾ ਅੰਗ 753 ਵਿਸਰ ਨਾਹੀ ਦਾ ਤਾਰ ਆਪਣਾ ਨਾਮ ਦੇ ਗੁਣ ਗਾਵਾਂ ਦਿਨ ਰਾਤ ਨਾਨਕ ਚਾਓ ਏਹ ਸੂਹੀ ਮਹੱਲਾ ਪੰਜਵਾਂ ਅੰਗ 762 ਹਮ ਭੀਖਕ ਭੇਖਾਰੀ ਤੇਰੇ ਤੂੰ ਨਿਜ ਪਤ ਹੈ ਦਾਤਾ ਉਹ ਦਇਆਲ ਨਾਮ ਦੇਹੁ ਮੰਗਤ ਜਨ ਕਉ ਸਦਾ ਰਹੋ ਰੰਗ ਰਾਤਾ ਰਾਗ ਧਨਾਸਰੀ ਮਹੱਲਾ ਤੀਜਾ ਅੰਗ 666 ਇੱਕ ਨਾਨਕ ਕੀ ਅਰਦਾਸ ਜੇ ਤੁਧ ਭਾਵ ਸੀ ਮੈਂ ਦੀਜੈ ਨਾਮ ਨਿਵਾਸ ਹਰ ਗੁਣ ਗਾਵ ਸੀ ਸੂਹੀ ਮਹੱਲਾ ਪਹਿਲਾ ਅੰਗ 752 ਵਿਣ ਤੁਧ ਹੋਰ ਜੇ ਮੰਗਣਾ ਸਿਰ ਦੁੱਖਾਂ ਕੈ ਦੁੱਖ ਦੇਹ ਨਾਮ ਸੰਤੋਖੀਆ ਉਤਰੈ ਮਨ ਕੀ ਭੁੱਖ ਰਾਮ ਕਲੀ ਕੀ ਵਾਰ ਮਹੱਲਾ ਪੰਜਵਾਂ ਅੰਗ 958